75 ਸਾਲ ਦੇ ਨਵਰੂਪ ਕੌਰ ਇਸ ਉਮਰ ਵਿੱਚ ਵੀ ਟਰੈਕਟਰ 'ਤੇ ਆਪਣੇ ਖੇਤਾਂ ਵਿੱਚ ਜਾਂਦੇ ਨੇ। ਪੰਜਾਬ ਦੇ ਅਗਾਂਹ ਵਧੂ ਕਿਸਾਨ ਨਵਰੂਪ ਕੌਰ ਨੇ ਕਈ ਮਿੱਥਾਂ ਨੂੰ ਤੋੜਿਆ, ਭਾਵੇਂ ਉਹ ਲਿੰਗ ਨਾਲ ਜੁੜੇ ਹੋਣ ਜਾਂ ਫਿਰ ਖੇਤੀ ਦੇ ਨਾਲ। ਰਵਾਇਤੀ ਖੇਤੀ ਦੀ ਥਾਂ ਉਹਨਾਂ ਨੇ ਸਬਜ਼ੀਆਂ ਦੀ ਖੇਤੀ ਨੂੰ ਚੁਣਿਆ, ਪਰ ਮੰਡੀਆਂ ਦੀ ਘਾਟ ਅਤੇ ਖੇਤੀ ਦੀ ਵੱਧਦੀ ਲਾਗਤ ਉਹਨਾਂ ਲਈ ਚਿੰਤਾ ਦਾ ਵਿਸ਼ਾ ਹਨ। ਕੋਸਟ ਜ਼ਿਆਦਾ ਹੈ ਬੇਟਾ, ਲੇਬਰ ਸਭਸੇ ਜ਼ਿਆਦਾ ਹੈ, ਲੇਬਰ ਔਰ ਪ੍ਰੋਡਕਸ਼ਨ ਇਜ਼ ਟੂ ਮਚ। ਸਰਕਾਰ ਨੇ ਕਈ ਸਕੀਮਾਂ ਤਹਿਤ ਵਾਅਦਾ ਕੀਤਾ ਸੀ ਕਿ ਸਾਲ 2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਵੇਗੀ। 5 ਸਾਲ ਬਾਅਦ ਖੇਤੀ ਉੱਤੇ ਲਾਗਤ ਦੁੱਗਣੀ ਹੋਈ ਹੈ ਅਤੇ ਕਮਾਈ ਘਟੀ ਹੈ। ਬਹੁਤ ਸਾਰੇ ਕਿਸਾਨ ਇਸ ਸਾਲ ਦੇ ਬਜਟ ਵਿੱਚ ਖੇਤੀ ਲਈ ਹੋਣ ਵਾਲੇ ਐਲਾਨ ਨੂੰ ਲੈ ਕੇ ਚਿੰਤਤ ਹਨ। ਜਬ ਕਿਸਾਨ ਕੋ ਜਿਸ ਚੀਜ਼ ਕੀ ਜ਼ਰੂਰਤ ਹੋਤੀ ਹੈ ਖੇਤੀ ਕੇ ਲੀਏ, ਵੋ ਟਾਈਮ ਪੇ ਉਪਲਬਧ ਨਹੀਂ ਹੋਤੀ। मूंगफली का MSP हो जाए, सरसों का हो जाए और दालें हैं, इन दालों की अगर MSP हो तो हमारा किसान यहां खुशहाल हो सकता है। वापस लाए गए विवादित खेती कानूनों खिलाफ प्रदर्शन करने वाले इना किसानों का विश्वास जितना भी सरकार लिए जरूरी है। भाई और बहनों, दो वड्डे वध पेंडू आबादी वाले सूबियां पंजाब अते उत्तर प्रदेश विच चोणा सिरते ने। सारयां दा दिल जित्तण लई सरकार लाभकारी योजनावां उत्ते खर्च कर सकती है। महामारी के 2 साल के बाद डिमांड अब धीरे धीरे लौट रही है, पर गांव से लेकर शहरों तक महंगाई से सब परेशान है और इससे अर्थव्यवस्था में आती हुई सुधार को भी खतरा है। छोटे और मध्यम आकार के बिजनेसेस जो 80% से ज़्यादा इनफॉर्मल सेक्टर के लोगों को एम्प्लॉय करते हैं, वो अब सरकार से कुछ सपोर्ट की उम्मीद कर रहे हैं। ਲੁਧਿਆਣਾ ਦੇ ਛੋਟੇ ਕਾਰੋਬਾਰੀ ਕਹਿੰਦੇ ਨੇ ਕਿ ਕੱਚੇ ਮਾਲ ਦੀਆਂ ਕੀਮਤਾਂ ਵਿੱਚ ਕੰਟਰੋਲ ਅਤੇ ਕਰਜ਼ੇ ਦੀਆਂ ਆਸਾਨ ਕਿਸ਼ਤਾਂ ਨਾਲ ਸ਼ੁਰੂਆਤ ਕੀਤੀ ਜਾ ਸਕਦੀ ਹੈ। ਜੋ ਐਕਸਪੋਰਟ ਹੋ ਰਹੀ ਹੈ ਆਪਣੇ ਇੰਡੀਆ ਸੇ ਦੂਸਰੀ ਕੰਟਰੀਓ ਕੇ ਅੰਦਰ ਸਟੀਲ ਕੀ, ਉਹ ਰੇਟ ਕਮ ਸੇ ਜਾ ਰਹੇ ਹੈ, ਆਪਣੇ ਹਿੰਦੁਸਤਾਨ ਮੇਂ ਰੇਟ ਜ਼ਿਆਦਾ ਪੇ ਮਾਲ ਮਿਲ ਰਿਹਾ, ਜੇ ਹਮਾਰੇ ਕੋ ਸਮਝ ਨਹੀਂ ਆ ਰਹਾ। ਜੇ ਬੜੇ ਬੜੇ ਬੈਂਕ ਹੈ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੈ, ਉਹ ਆਪਣਾ ਟਾਰਗੇਟ ਪੂਰਾ ਕਰ ਲੈਤੇ ਹੈ, ਉੱਪਰ ਕੀ 1.5% ਕੋ ਸਾਰਾ ਪੈਸਾ ਦੇ ਦਿੱਤੇ ਹੈ। ਐਕਚੁਅਲ ਜਹਾਂ ਚਾਹੀਏ ਛੋਟੀ ਇੰਡਸਟਰੀ ਕੋ, ਸੂਕਸ਼ਮ ਉਦਯੋਗ ਕੋ, ਵਹਾਂ ਪੈਸਾ ਨਹੀਂ ਆ ਰਹਾ ਹੈ। ਇਹ ਵਾਲਾ ਜੋ ਏਰੀਆ ਪਿੰਕਲੈਂਡ ਇੰਡਸਟਰੀ ਕੇ ਲਈ ਓਕੇ। ਕਪੜਾ ਉਦਯੋਗ ਦੇ ਛੋਟੇ ਵਪਾਰੀ ਡਿਮਾਂਡ ਵਿੱਚ ਵਾਧਾ ਦੇਖ ਰਹੇ ਨੇ ਅਤੇ ਉਹਨਾਂ ਨੂੰ ਉਮੀਦ ਹੈ ਕਿ ਸਰਕਾਰ ਮੌਜੂਦਾ ਕਾਰੋਬਾਰ ਵਿੱਚ ਮਦਦ ਕਰੇਗੀ। ਪੁਰਾਣੋ ਕੇ ਲਈ ਕੁਛ ਨਾ ਕੁਛ ਗਵਰਨਮੈਂਟ ਆਫ ਇੰਡੀਆ ਕੋ ਇਸ ਬਜਟ ਮੇਂ ਕਰਨਾ ਪੜੇਗਾ। ਹਮਾਰੇ ਪਾਸ ਸਭਸੇ ਜ਼ਿਆਦਾ ਸਕਿਲਨੈਸ ਹੈ, ਜੋ ਅਨਪੜ੍ਹ ਲੇਬਰ ਹੈ ਜੋ ਹਮਾਰੇ ਪਾਸ ਕੰਮ ਕਰ ਰਹੀ ਹੈ, ਵੋ ਕੌਣ ਯੂਜ਼ ਕਰੇਗਾ, ਹਮ ਨਹੀਂ ਕਰਨੀ ਹੈ ਨਾ। ਇਸ ਸਭ ਵਿਚਾਲੇ ਤੰਗ ਵਿੱਤੀ ਸਥਿਤੀ ਦਰਮਿਆਨ ਚੋਣਾਂ ਦੇ ਇਸ ਸਾਲ ਵਿੱਚ ਇੱਕ ਵਿਸਥਾਰ ਬਜਟ ਭਾਰਤ ਦੀ ਵਿੱਤ ਮੰਤਰੀ ਤੋਂ ਨਾਜ਼ੁਕ ਸੰਤੁਲਨ ਦੀ ਮੰਗ ਵੀ ਕਰਦਾ ਹੈ। ਅਰਚਨਾ ਸ਼ੁਕਲਾ, BBC ਨਿਊਜ਼।